सत श्री अकाल, तुसी देख रहे हो कल्याण टीवी पंजाब ते मैं हर्षपाल सिंह। मेरे बैकसाइड ते कोर्ट कंपलैक्स आ जिथे अज कौमी लोक अदालत लगी आ। कौमी लोक अदालतों का फायदा यह है कि दोनों धिरां की जित हुंदी आ। सैशन जज श्री सुमित मल्होत्रा ने अज जानकारी दिंदे हुए दस्या कि कौमी लोक अदालत दे विच 17,000 दे करीब जिहड़े केस लगे आ ते इहदे विच दोनों धिरां की जित हुंदी। आम केसां विच जदों एक धिर जित जाती है तो एक हार जाती है, पर इस विच दोनों की सहमति फैसला हुंदा ते दोनों धिरां ही जित जांदियां। तो उन्होंने कहा कि 17,000 के करीब केस लगे हुए आ। साडा टीचा है भी वध तो वध केसां दा निपटारा किया जाए। उन्होंने कहा भी 8,000 के करीब कुछ इस तरह के केस भी आए आ भी जिहड़े हजे कोर्टां च पहुँचे भी नहीं। तो उन्होंने कहा कि असीं चाहुंदे आ भी वध तो वध केसां दा निपटारा हो सके। नाल ही उन्होंने कहा कि पंचायतों विच भी जिहड़े मामले आ पंचायतां फैसले करा दिंदियां पर उन्हां दा कानूनी मानता नहीं मिलती। इस करके असीं उन्हां नूं भी बेनती करदे आ ते साडे वल्लों उपराले भी किए जाते हैं भी जो पंचायतों वालों फैसले किए जाते हैं उन्होंने कोर्टा विच लिया जाए ताकि उन्होंने कानूनी मानता दे के उन्हों मामले नूं खत्म किया जाके। तो क्योंकि जो जिहड़े इत्थे अदालत दे विच आ जांदे आ कौमी लोक अदालतों के आ जाते उन्हां दी अगे तुसीं अपील दलील नहीं कर सकते। इसका यह वड्डा फायदा भी दोनों तरह की जित हुंदी आ। सैशन जज सुमित मल्होत्रा ने अगवाई विच अज सारे अदालतों में चैक की, पीड़ित सी उन्हां नाल भी गलबात की, उन्होंने समझाने की भी कोशिश की। तो नाल प्रैस कॉन्फ्रेंस दौरान उन्होंने सारे मामले दी की कहा आओ तुहानूं सुणाउने आ। अज बठिंडा सैशन डिविजन च असी नैशनल लोक अदालत का आयोजन किया। लोक अदालत बेसिकली हर 3-3 महीनों बाद असी लाई दी है। तो अज का साडा जिहड़ा टारगेट है असी इहदे च अराउंड 17,000 केसिस का टारगेट असी रखिया। मैनू बड़ी उम्मीद है कि ये 17,000 जिहड़े असी केसिस टेकअप कर रहे हैं इहदे च काफ़ी सारे तो मैट्रिमोनियल केसिस ने, बड़े सारे ये चैक बाउंसिंग के केसिस ने, रेवन्यू के बड़े केसिस ने। ऐतकी रेवन्यू का बड़ा सानू साथ मिले। डीसी साहब ने बहुत साडे नाल कोऑपरेट करके स्पेशल उन्होंने ड्राइव असी चलाई सी। रेवन्यू कोर्ट्स का भी असी ये उन्होंने भी नाल एसोसीएट किया। अराउंड 8,000 केस उन्होंने भी सानू टारगेट किया। तो ये जिहड़ी लोक अदालत है अज मैनू बड़ी उम्मीद है कि असी अज की जिहड़ी लोक अदालत है असी साडे अज तक जिन्नियां भी लोक अदालतां लाईआं ने उन्हां चों सब तो वध इहदे च अज सानू रिजल्ट वधिया मिलन दी उम्मीद है। तो क्योंकि अज की केसिस भी असी ज़्यादा टारगेट हुए, 17,000 असी केसिस टारगेट कर रहे हैं। 22 बेंच असी बनाए ने इहदे च, सारे महकमिआं ने इहदे च बहुत ज़्यादा कॉन्ट्रीब्यूट किया, काफ़ी मेहनत करी है। स्कूली बच्चों ने भी बड़ा सानू साथ दिता। मैं उन सारिआं दे मापिआं नूं भी ते बच्चिआं नूं भी ते जिन्हें जिन्हां ने एसोसीएट साडे नाल हो के इहनूं सक्सैसफुल बनाने की कोशिश की है उन्हां नूं सारिआं नूं मैं वधाई देना, बड़ा बड़ा शुक्रिया अदा करना। तो मैं इस ओपरचुनिटी नूं प्रेस दे राहीं तुहाडे सारिआं मित्रां दे राहीं अपील करना चाहवांगा कि अगे भी असी लोक अदालतां लाते रहेंगे। हर 3-3 महीने बाद नैशनल लोक अदालत लगती है, ये पूरे हिंदुस्तान च लगती है एक पर्टिकुलर डे में। तो अगली लोक अदालत भी जिहड़ा रह भी गया है वह भी साडे नाल एसोसीएट होए, सानू होर जे दसोंगे इनफॉर्मेशन दोगे तो असी भाईचारे नाल लबेड़ के भी प्यार मुहब्बत नाल रह के एक जरिया क्रिएट कर सकते हैं जिहदे च लिटिगेशन खत्म ही हो सकती है। लोक अदालत का यही फायदा सब तो ज़्यादा। तो मेरा तो यही तुहाडे सारे पत्रकारों भाइयों भरावों को यो है कि तुसी इहनूं ज़्यादा तो ज़्यादा बठिंडे विच या पूरे जिले च इहदा ज़्यादा तो ज़्यादा प्रचार करो ताकि जे अज कुछ नहीं होया तां कोई गल नहीं, 3 महीने बाद फिर साडी नैशनल लोक अदालत आई, असी रेगूलरली ये काम करदे रहांगे क्योंकि बड़ा अच्छा रिजल्ट आया इहदे च। ते देखो जी, असी जिदा मैं तुहाडे नाल डेटा शेयर करदा जी, अज 17,000 असी अज केस टेकअप करांगे।
ਮੈਨੂੰ ਉਮੀਦ ਹੈ ਕਿ ਅਸੀਂ ਇਹਦੇ 'ਚ ਜਿਹੜੇ ਸਾਡੀ ਕਚਹਿਰੀਆਂ 'ਚ ਕੇਸ ਚੱਲਦੇ ਨੇ ਦੋ ਤਰ੍ਹਾਂ ਦੇ ਕੇਸ ਅਸੀਂ ਇਹਦੇ 'ਚ ਟਾਰਗੇਟ ਕਰੀਦੇ ਨੇ। ਜਿਹੜਾ ਇੱਕ ਤਾਂ ਜਿਹੜਾ ਕਚਹਿਰੀ 'ਚ ਪਹਿਲਾਂ ਹੀ ਕੇਸ ਚੱਲ ਰਿਹਾ ਉਹ ਕੋਈ ਅਰਾਊਂਡ 7,000 ਕੇਸ ਹੈਗਾ ਜਿਹੜਾ ਸਾਡੇ ਇੱਥੇ ਕਚਹਿਰੀਆਂ ਜਿਹੜਾ ਚੱਲ ਰਿਹਾ। ਮੈਨੂੰ ਬੜੀ ਉਮੀਦ ਹੈ ਕਿ ਉਹਦੇ 'ਚੋਂ ਅਸੀਂ ਘੱਟੋ ਘੱਟ ਨਹੀਂ ਤਾਂ 4-5,000 ਕੇਸਿਸ ਕਚਹਿਰੀਆਂ ਜਿਹੜੇ ਪਹਿਲਾਂ ਹੀ ਚੱਲ ਰਹੇ ਨੇ, ਜਿਹੜੇ ਪਹਿਲਾਂ ਹੀ ਮਨਮੁਟਾਪ ਹੋ ਗਏ ਲੋਕਾਂ ਦੇ, ਉਹ ਖਤਮ ਹੋਣਗੇ। ਅਤੇ ਅਸੀਂ 8-9,000 ਕੋਈ ਇੱਦਾਂ ਦੇ ਵੀ ਲਏ ਹੋਏ ਨੇ ਜਿਹਦੇ 'ਚ ਜਿਹੜੇ ਉਹ ਵਾਲੇ ਕੇਸ ਨੇ ਜਿਹਦੇ 'ਚ ਹਾਲੇ ਥੋੜ੍ਹਾ ਜਿਹਾ ਹਾਲੇ ਝਗੜਾ ਪਿਆ ਨਹੀਂ ਹੈ, ਲੇਕਿਨ ਉਹਨਾਂ ਦੀ ਉਮੀਦ, ਜਿੱਦਾਂ ਕਈ ਵਾਰ ਹੁੰਦਾ ਕਿ ਹਾਲੇ ਜੀ ਇੱਕ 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 ਸਟੇਜ 'ਤੇ ਪਿਆ ਹੋਇਆ ਕੇਸ, ਹੋ ਸਕਦਾ ਕਿ ਹਾਲੇ ਕਚਹਿਰੀ 'ਚੋਂ ਆਇਆ ਨਹੀਂ, ਲੇਕਿਨ ਝਗੜਾ ਤਾਂ ਹੈ, ਸਾਨੂੰ ਸਾਰਿਆਂ ਨੂੰ ਪਤਾ ਕਿ ਦੇਖੋ ਮਨ ਮੁਟਾਵ ਤਾਂ ਹੈ, ਬਟ ਉਹ ਹੋ ਸਕਦਾ ਕਿ ਉਹ ਕਚਹਿਰੀ ਦਾ ਰੂਪ ਰੁੱਖ ਲੈ ਲਏ, ਇਸ ਪਾਸੇ ਆ ਗਿਆ ਤਾਂ ਫਿਰ ਸਾਨੂੰ ਸਭ ਨੂੰ ਪਤਾ ਹੈ ਕਿ ਕਚਹਿਰੀਆਂ 'ਚ ਟਾਈਮ ਵੀ ਵੇਸਟ ਹੋਏਗਾ, ਥੋੜ੍ਹਾ ਜਿਹਾ ਟਾਈਮ ਲੱਗਦਾ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਜੀ ਅਸੀਂ ਇਨਸਾਫ਼ ਨਹੀਂ ਦੇ ਸਕਦੇ, ਬਟ ਜੇ ਇਨਸਾਫ਼ ਇੱਦਾਂ ਮਿਲ ਸਕਦਾ ਹੈ ਕਿ ਤੁਸੀਂ ਆਪ ਹੀ ਬੈਠ ਕਰ, ਤੁਸੀਂ ਆਪ ਹੀ, ਅਸੀਂ ਤੁਹਾਨੂੰ ਮਾਹੌਲ ਦੇਵਾਂਗੇ, ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਤੁਹਾਡੇ ਹਿੱਤ ਲਈ ਕੀ ਕਰ ਸਕਦੇ, ਉਹ ਵਾਲੇ ਕੇਸਿਸ ਜਿਹੜੇ ਹੈਗੇ ਨੇ ਉਹ ਵੀ ਬੜੇ ਇੰਪੋਰਟੈਂਟ ਨੇ, ਉਹ ਹਾਲੇ ਆਏ ਹੀ ਨਹੀਂ ਕਚਹਿਰੀਆਂ 'ਚ, ਅਸੀਂ ਉਹ ਵੀ 8,000 ਟਾਰਗੇਟ ਕੀਤਾ ਹੈ। ਮੈਨੂੰ ਉਮੀਦ ਹੈ ਕਿ ਉਹ ਵੀ ਅਸੀਂ 5-6,000 ਤੱਕ ਉਹ ਵੀ ਨਿਬੇੜ ਸਕਾਂਗੇ। ਮੈਂ ਤਾਂ ਹੀ ਪਹਿਲਾਂ ਹੀ ਕਿਹਾ ਜੀ ਕਿ 17,000 ਵੀ ਕੇਸ ਹੈ, ਸਾਨੂੰ ਇਹਨੂੰ ਲੱਭਣ ਦੀ ਲੋੜ ਨਹੀਂ ਪਈ, ਲੋਕਾਂ ਨੇ ਆ ਕੇ ਸਾਨੂੰ ਦੱਸਿਆ। ਜਿਹੜੀ ਐਤਕੀ ਜਿਹੜੀ ਗੱਲ ਅੱਡ ਹੋਈ ਹੈ ਉਹ ਇਹ ਹੋਈ ਹੈ, ਐਂਡ ਉਹਦਾ ਮੈਂ ਕਹਾਂਗਾ ਕਿ ਤੁਹਾਨੂੰ ਵੀ ਇਹ ਵਧਾਈ ਹੈ ਇਸ ਕੰਮ ਨੂੰ, ਕਿਉਂਕਿ ਤੁਸੀਂ ਵੀ ਬੜਾ ਸ਼ਿੱਦਤ ਨਾਲ ਇਹਨੂੰ ਕਵਰ ਕਰਦੇ ਹੋ। ਅਤੇ ਮੈਂ ਥੋੜ੍ਹੀ ਜਿਹੀ ਹੋਰ ਰਿਕੁਐਸਟ ਕਰਾਂਗਾ ਤੁਹਾਨੂੰ ਸਾਰਿਆਂ ਨੂੰ, ਇਹਨੂੰ ਹੋਰ ਜ਼ਿਆਦਾ ਅੱਛੀ ਤਰ੍ਹਾਂ ਨਾਲ ਕਵਰ ਕਰੋ। ਜਿਹੜਾ ਆਪਣਾ ਕਿਸਾਨ ਭਰਾ ਬੈਠਾ ਹੈ, ਜਿਹੜਾ ਮਜ਼ਦੂਰ ਬੈਠਾ ਹੈ, ਜਿਹੜੇ ਬੱਚੇ ਥੋੜ੍ਹਾ ਜਿਹਾ ਖਰਾਬ ਹੋ ਰਹੇ ਨੇ, ਡਰੱਗਸ 'ਚ ਖਰਾਬ ਹੋ ਰਹੇ ਨੇ ਜਾਂ ਕਿਸੇ ਹੋਰ ਪਾਸੇ ਗਲਤ ਪਾਸੇ ਤੁਰ ਗਏ ਨੇ, ਉਹਨਾਂ ਨੂੰ ਵੀ ਭਟਕੇ ਆਏ ਨੂੰ ਵੀ ਅਸੀਂ ਥੋੜ੍ਹਾ ਜਿਹਾ ਮਦਦ ਕਰ ਸਕੀਏ। ਵਧੇ ਨੇ ਜੀ, ਹਾਂਜੀ ਬਿਲਕੁਲ, ਮੈਂ ਇਹੀ ਕਹਿ ਰਿਹਾ ਜੀ। ਪਿਛਲੀ ਵਾਰੀ ਅਸੀਂ 14,000 ਰੁਪਏ ਕੋਲ ਜੀ, ਇੱਕ ਚੀਜ਼ ਹੁੰਦੀ ਹੈ ਕਿ ਸਾਨੂੰ ਲੱਗਣਾ ਪਏ, ਅਸੀਂ ਲੋਕਾਂ ਨੂੰ ਪ੍ਰਮੋਟ ਕਰੀਏ, ਐਤ ਕਿ ਥੋੜ੍ਹਾ ਜਿਹਾ ਹੁਣ ਟ੍ਰੈਂਡ ਬਦਲ ਰਿਹਾ, ਹੁਣ ਲੋਕ ਸਾਡੇ ਕੋਲ ਆਉਂਦੇ, ਸਾਨੂੰ ਲੋਕ ਆ ਕੇ ਕਹਿੰਦੇ ਨੇ ਕਿ ਜੀ ਸਾਨੂੰ ਮਦਦ ਕਰੋ। ਇਹ ਥੋੜ੍ਹਾ ਜਿਹਾ ਮੈਂ ਤਾਂ ਹੀ ਤੁਹਾਨੂੰ ਵਧਾਈ ਦੇ ਰਿਹਾ, ਇਹਦੀ ਵਧਾਈ ਸਿਰਫ ਇਕੱਲਿਆਂ ਦੀ ਸਾਡੀ ਨਹੀਂ ਹੈ, ਇਹ ਤੁਹਾਡੀ ਹੈ। ਤੁਸੀਂ ਇਹਨੂੰ ਹੋਰ, ਮੈਂ ਤਾਂ ਕਹਾਂਗਾ ਤੁਸੀਂ ਹੋਰ ਇਹਨੂੰ ਕਵਰ ਕਰੋ, ਅਤੇ ਤੁਹਾਨੂੰ ਮੈਂ ਵਧਾਈ ਦੇ ਰਿਹਾ ਇਸ ਗੱਲ ਦੀ ਕਿ ਤੁਸੀਂ ਨਾ ਇਹਨੂੰ ਪ੍ਰਚਾਰ ਕਰੋ, ਨਾ ਇਹ ਗੱਲਾਂ ਪੋਜ਼ਿਟਿਵ ਬਾਹਰ ਆਉਣ, ਲੋਕਾਂ ਨੂੰ ਕਿੱਦਾਂ ਪਤਾ ਲੱਗੇਗਾ। ਜਿਹੜੇ ਮੈਂ ਹੁਣੇ ਜੀ ਆਪਾਂ ਗੱਲ ਕਰ ਰਹੇ ਸੀਗੇ ਪ੍ਰੀ ਲਿਟੀਗੇਟਿਵ ਕੇਸਿਸ ਦੀ, ਇਹ ਉਹ ਵਾਲੇ ਕੇਸਿਸ ਐਤਕੀ ਸਾਨੂੰ ਉਹਦੇ 'ਚ ਵੀ ਰਿਸਪੋਂਸ ਮਿਲਿਆ। ਸਾਨੂੰ ਮੈਂ ਇਹੀ ਗੱਲ ਕਰ ਰਿਹਾ ਸੀ ਜੀ, ਜਿਹੜੇ 9,000 ਜਿਹੜੇ ਮੈਂ ਅਸੀਂ ਕਹਿ ਸੀਗੇ ਕਿ 7-8,000 ਸਾਡੇ ਕੋਲ ਉਹ ਵਾਲੇ ਕੇਸ ਨੇ ਜਿਹੜੇ ਵਾਲੇ ਕਚਹਿਰੀਆਂ 'ਚ ਨਹੀਂ ਪਹੁੰਚੇ, ਇਹ ਉਹ ਵਾਲੇ ਕੇਸ ਨੇ ਜਿਹੜੇ ਲੋਕ ਪੰਚਾਇਤੀ, ਦੇਖੋ ਜੀ ਜਿੱਦਾਂ ਹੁਣ ਡਾਇਵੋਰਸ ਦਾ ਕੇਸ ਹੈ, ਇਹ ਕਚਹਿਰੀ ਦੀ ਸੀਲ ਤੋਂ ਬਿਨਾਂ ਇਹਨੂੰ ਨਹੀਂ ਕੀਤਾ ਜਾ ਸਕਦਾ। ਅਤੇ ਇਹ ਵੀ ਨਹੀਂ ਮੈਂ ਕਹਾਂਗਾ ਕਿ ਜੀ ਪੰਚਾਇਤਾਂ 'ਚ ਇਹਦੇ ਫੈਸਲੇ ਨਹੀਂ ਹੁੰਦੇ, ਹੁੰਦੇ ਨੇ, ਲੇਕਿਨ ਉਹ ਥੋੜ੍ਹਾ ਜਿਹਾ ਉਹਨੂੰ ਕਾਨੂੰਨੀ ਜਾਮਾ ਵਿੱਚ ਪਹਿਨਾਉਣ ਦੀ ਲੋੜ ਹੁੰਦੀ ਹੈ, ਕਿਉਂਕਿ ਕਚਹਿਰੀਆਂ ਦੇ ਜਦ ਤੱਕ ਇੱਕ ਡਾਇਵੋਰਸ ਕੋਰਟ ਫਾਈਨਲ ਨਾ ਕਰੇ ਸਾਡੇ ਕਾਨੂੰਨ 'ਚ, ਪੰਚਾਇਤਾਂ ਉਹਨੂੰ ਨਹੀਂ ਨਿਬੇੜ ਸਕਦੀਆਂ। ਲੇਕਿਨ ਇਹ ਲੋਕ ਅਦਾਲਤ ਨਾਲ ਅਸੀਂ ਕੀ ਕਰ ਰਹੇ ਹਾਂ ਕਿ ਉਹਨਾਂ ਦੇ ਵੀ ਜਿਹੜੇ ਫੈਸਲੇ ਨੇ ਉਹਨਾਂ ਨੂੰ ਵੀ ਅਸੀਂ ਐਸੋਸੀਏਟ ਕੀਤਾ ਪੰਚਾਇਤ ਲੈਵਲ 'ਤੇ ਵੀ, ਉਹਨਾਂ ਨੇ ਸਾਨੂੰ ਦੱਸਿਆ ਕਿ ਜੀ ਇਹ ਜਿਹੜੇ ਉਹਨਾਂ ਨੇ ਜਿਹੜੇ ਉਹਨਾਂ ਦੇ ਨਾਲ ਬਹਿ ਕੇ ਬਜ਼ੁਰਗਾਂ ਨੇ ਜਿਹੜੇ ਸੋਰਟ ਆਊਟ ਕਰਤੇ ਕੇਸਿਸ, ਉਹ ਵੀ ਸਾਨੂੰ ਆਉਂਦੇ ਨੇ ਕਿ ਤਾਂ ਕਿ ਅਸੀਂ ਉਹਨੂੰ ਕਾਨੂੰਨੀ ਜਾਮਾ ਪਹਿਨਾ ਕੇ ਉਹਨੂੰ ਇੱਕ ਲੀਗਲ ਫੋਰਸ ਦੇ ਸਕੀਏ ਕਿ ਕੱਲ੍ਹ ਨੂੰ ਉਹਨਾਂ ਨੂੰ ਖਰਾਬ ਨਾ ਹੋਣ ਲੋਕਾਂ ਨੂੰ ਨਹੀਂ ਪਤਾ ਇਹ ਗੱਲਾਂ ਦਾ, ਅਤੇ ਹਾਲੇ ਤਾਂ ਉਹਨਾਂ ਨੇ ਵਕੀਲ ਵੀ ਨਹੀਂ ਕੀਤੇ। ਅਤੇ ਇਸ ਕਰਕੇ ਇਹ ਵਾਲਾ ਇਸ ਲੋਕ ਅਦਾਲਤ 'ਚ ਮੈਂ ਇਹ ਕਹਾਂਗਾ ਕਿ ਥੋੜ੍ਹੀ ਜਿਹੀ ਸਾਨੂੰ ਉੱਥੋਂ ਵੀ ਰਿਸਪੋਂਸ ਜ਼ਿਆਦਾ ਵਧੀਆ ਮਿਲ ਰਿਹਾ, ਅਤੇ ਹੋਰ ਬੜਾ ਕੰਮ ਕਰਨ ਦੀ ਲੋੜ ਹੈ, ਇੱਦਾਂ ਨਹੀਂ ਹੈ ਕਿ ਜੀ ਅਸੀਂ ਕਿੱਥੇ ਪਹੁੰਚ ਗਏ ਹਾਂ, ਬਟ ਫਿਰ ਵੀ ਬੜਾ ਕੁਛ ਕੰਮ ਕਰਨ ਦੀ ਲੋੜ ਹੈ। ਰਾਦਰ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਤੁਸੀਂ ਇਸ ਗੱਲ ਨੂੰ ਪ੍ਰਮੋਟ ਕਰੋ, ਕਚਹਿਰੀਆਂ ਵਾਲੇ ਕੇਸ ਤਾਂ ਅਸੀਂ ਵੀ ਪ੍ਰਮੋਟ ਕਰ ਸਕਦੇ, ਲੇਕਿਨ ਜਿਹੜਾ ਭਾਈ ਭੈਣ ਬੈਠੇ ਨੇ ਪਿੰਡਾਂ 'ਚ ਉਹਨਾਂ ਨੂੰ ਨਹੀਂ ਪਤਾ, ਅਸੀਂ ਵੇਟ ਕਰ ਰਹੇ ਹਾਂ ਕਿ ਪਹਿਲਾਂ ਉਹ ਉਸ ਲੈਵਲ ਤੱਕ ਆਉਣ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ। ਹੁਣ ਸਾਡਾ ਕਾਨੂੰਨ ਦਾ ਦਾਇਰਾ ਇੰਨਾ ਕੁ ਕਮਜ਼ੋਰ ਨਹੀਂ ਹੈ ਕਚਹਿਰੀਆਂ ਦਾ, ਹੁਣ ਸਾਡੇ ਕੋਲ ਇੱਕ ਹੈਗਾ ਤਰੀਕਾ, ਲੋਕ ਅਦਾਲਤ ਦਾ ਜਿੱਦਾਂ ਤਰੀਕਾ, ਜਿਹਦੇ ਨਾਲ ਅਸੀਂ ਜਿਹੜਾ ਬਾਹਰ ਪੰਚਾਇਤਾਂ 'ਚ ਵੀ ਕੁਛ ਹੋ ਰਿਹਾ ਹੈ
ਤੇ ਜੇ ਉਹ ਕਾਨੂੰਨੀ ਜਾਮਾ ਪਹਿਨਾਉਣਾ ਹੈ ਤਾਂ ਉਹ ਵੀ ਇੱਥੇ ਹੋ ਸਕਦਾ। ਅਤੇ ਇਹ ਐਤਕੀ ਇੱਕ ਨਵਾਂ ਡਾਇਮੈਂਸ਼ਨ ਮੈਂ ਕਹਾਂਗਾ, ਬੜਾ ਅੱਛਾ ਸਾਨੂੰ ਇਹਦਾ ਰਿਸਪੋਂਸ ਆ ਰਿਹਾ।